तुसी ये तस्वीर पानीपत के आसन गाँव विचों देख रहे हो, गुरद्वारा साहब की तस्वीर तुहानू दिखा रहे हैं। तीन दिन का सालाना समागम हर साल जो है इतने बड़ी धूमधाम मनाया जाता है। बाबा जोत सचियार जी की याद में एक गुरद्वारा जो है पानीपत बनया हुआ है और इन्हों जो वंशज है वो हर साल उन्होंने याद में सालाना समागम करते हैं। बाबा जोत सचियार जी कौन सी और उन्होंने सचियार की उपाधि क्यों मिली, उन्होंने जानकारी बधेरी जानकारी लैन वास्ते जे मुख सेवादार है मनमोहन सिंह उन्होंने को चलते हैं कि उन्होंने उपाधि रही और कि उन्होंने इतिहास रहा, खुल के उन्होंने गलबात करते हैं। जिस नाम लाए तै सो लागे, ज्ञान रतन अंतर ते जागे, दुर्मत जाए परम पद पाए, गुरु प्रसादि नाम धियाए, दुए कर जोड़ करो अरदास, तुद भावे कायाने रास, कर कृपा अपनी भक्ति लाए, जन नानक प्रभु सदा दियाए। सोही महला पंजवा, धन सुहागण जो प्रभु पछाने, माने हुकम तजे अभिमाने, प्रेसो राती रलिया माने, सुन सकिए प्रभु मिलन निशानी, मन तन अरप तज लाज दुकानी रहा। लोग लेर को बिगस फूल बैठा, साध जना का दर्शन डीटा, कबू ना समझे ज्ञान गवारा, बावर बोल लपटो जंजारा रहा। बिखे नाद कर्म सुन पीना, हर जस सुनद आलत मन कीना, दृष्ट नाई रे पेखत अंधे, छोड़ जाए छूटे सब धंधे रहा। कहो नानक प्रभ बख्श करीजे, कर कृपा मोए साध संग दीजे, तो किस पाइए जो ये लेना, जिसे बुझाए तेरे नाम लेना रहा। सूही महला पंजवा, घर में ठाकुर नदर न आवे, घर में पाहन ले लटकावे, भर में भूला साकत फिरता, नीर ब्रोले कब कब मरता रहा। महापुरुष गुरु घर तो वरसाए बाबा जोत सचियार जी, उन्होंने याद में हर साल होंगे। ये समागम जो मेन होंगे तीन दिन का होंगे, 25, 26, 27 का जो इस बार है। वैसे ये तकरीबन 20 दिन पहले तो शुरू हो जाता है, 7 तारीख तो आरंभ हो चुके हैं समागम। जो मेन समागम होंगे वो तीन दिन का होंगे, वो 25, 26, 27 को मनाया जा रहा है। जी हमेशा इस समागम की मार्च के अखीरले इतवार को समाप्ति होंगी है, जो लास्ट संडे होंगे इतवार मार्च। गुरु घर के सेवक सन, छेवीं पातशाही ने इन्हों मंजी बख्शी सी, सेवा बख्शी सी। मखदूमपुर जिथे गुरु नानक सच्चे पातशाह ने पाकिस्तान दे विच, जिस स्थान पर सज्जन ठग की साखी है, सज्जन सी ना सज्जन सी पर काम ठगी का करता सी, उस स्थान पर गुरु साहब ने इन्हों की सेवा लाई सी। चे जदों दसवें पातशाह दे समय ते गुरु साहब नूं शिकायत मिली कि बहुत सारे मसंद ऐसे ने जिहड़े गुरु घर के चढ़ावे जिन्हां नूं आउंदे ने, सेवावां संगतां दे जांदियां ने विश्वास करके बई ये गुरु घर के प्रबंधक ने, सेवादार ने, ते गुरु साहब तो गुरु साहब तक पहुँचाना इन्हां दी ड्यूटी हुंदी सी, ते वो सेवा गुरु साहब ने इन्हां नूं बख्शी सी। पर दसम पातशाह नूं शिकायत मिली कि कुछ मसंद जो ने वो अपनी मनमानी कर रहे हैं, उन्होंने चाल चलने फर्क आ गया, करप्ट हो गए ने, वो सेवावां पूरियां गुरु घर तक नहीं पहुँचा रहे। तो गुरु साहब ने फिर उन्हां मसंदां नूं सद्दा दिता सी, बुलाया सी, जिस विच बाबा जोत सचियार जी नूं नहीं बुलाया गया सी, क्योंकि ना वो गुरु साहब नूं पता सी कि उत्थे जो कुछ चल रहा है वो मनुखता की भलाई लई हो रहा है। गुरु घर के लंगर चल रहे हैं, बच्चे नूं पढ़ाया जा रहा है, मरीजों की सेवा की जा रही है, सत्संग दी रौनक उत्थे लगियां ने मखदूमपुर दे विच। गुरु साहब ने इन्हां नूं सद्दा नहीं दिता सी, पर जदों बाबा जोत सचियार जी नूं पता लगे कि गुरु साहब ने इस तरह मसंदां नूं बुलाया है,
ਤਾਂ ਬਾਬਾ ਜੋਸ਼ੀਆ ਜੀ ਬਿਨਾਂ ਬੁਲਾਏ ਉੱਥੇ ਆ ਗਏ ਅਤੇ ਗੁਰੂ ਸਾਹਿਬ ਨੇ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਸਚਿਆਰ ਕਹਿ ਕੇ ਮੁਖਾਤਬ ਕੀਤਾ ਸੀ। ਸਚਿਆਰ ਦੀ ਉਪਾਧੀ ਉਹਨਾਂ ਨੂੰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਦਿੱਤੀ ਸੀ। 6 ਪਾਤਸ਼ਾਹੀਆਂ ਦੇ ਦਰਸ਼ਨ ਕੀਤੇ ਹੈ ਬਾਬਾ ਜੋਸ਼ੀਆ ਜੀ ਨੇ। 5ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਤੋਂ ਇਹਨਾਂ ਦਾ ਜਨਮ ਹੋਇਆ ਸੀ ਔਰ 5ਵੇਂ ਪਾਤਸ਼ਾਹੀ ਦੇ ਵੀ ਇਹਨਾਂ ਨੇ ਦਰਸ਼ਨ ਕੀਤੇ। 6ਵੀਂ ਪਾਤਸ਼ਾਹੀ ਨੇ ਇਹਨਾਂ ਨੂੰ ਸੇਵਾ ਬਖਸ਼ੀ ਸੀ। ਲਗਭਗ 111 ਸਾਲ ਦੀ ਉਮਰ ਉਹਨਾਂ ਦੀ ਰਹੀ ਹੈ ਜੋ ਇਤਿਹਾਸ ਦੱਸਦਾ ਹੈ। 1590 ਦੇ ਵਿੱਚ ਉਹਨਾਂ ਦਾ ਜੋ ਜਨਮ ਹੋਇਆ ਸੀ ਅਤੇ ਲਗਭਗ 1701 ਈਸਵੀ ਦੇ ਵਿੱਚ ਉਹਨਾਂ ਨੇ ਜੋ ਹੈ ਉਹ ਸਰੀਰ ਤਿਆਗਿਆ ਸੀ। 111 ਸਾਲ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ। ਇੱਥੇ ਗੁਰਦੁਆਰਾ ਸਾਹਿਬ ਸਾਡੇ ਬਜ਼ੁਰਗ ਕਿਉਂਕਿ ਅਸੀਂ ਉਹਨਾਂ ਦੇ ਵੰਸ਼ਜ ਹਾਂ, ਸਾਡਾ ਪੂਰਾ ਪਰਿਵਾਰ ਅਸੀਂ ਉਹਨਾਂ ਦੇ ਔਲਾਦ ਹੈਗੇ ਹਾਂ ਬਾਬਾ ਜੋਸ਼ੀਆ ਜੀ ਦੀ। ਅਤੇ ਬਜ਼ੁਰਗ ਪਾਕਿਸਤਾਨ ਤੋਂ ਆਏ, ਪਾਕਿਸਤਾਨ ਦੇ ਵਿੱਚ ਵੀ ਸਥਾਨ ਸੀ, ਉੱਥੇ ਸੇਵਾ ਹੁੰਦੀ ਸੀ। ਇੱਥੇ ਆ ਕੇ ਉਹਨਾਂ ਨੇ ਉਸ ਸੇਵਾ ਨੂੰ ਕੰਟੀਨਿਊ ਰੱਖਿਆ। ਸੰਗਤਾਂ ਦਾ ਪਿਆਰ ਸੀ। ਬਸ ਸ਼ੁਰੂ ਤੋਂ ਤਾਂ ਥੋੜ੍ਹੀ ਜਿਹੀ ਜਗ੍ਹਾ ਸੀ, ਇੱਕ ਪੁਰਾਣੀ ਜਿਹੀ ਮਸੀਤ ਦੇ ਵਿੱਚ ਜਿਵੇਂ ਮਹਾਰਾਜ ਦਾ ਪ੍ਰਕਾਸ਼ ਕੀਤਾ, ਲੇਕਿਨ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਡੇ ਸਤਿਕਾਰਯੋਗ ਦਾਦਾ ਜੀ, ਪੂਜ ਬਾਪੂ ਜੀ, ਭਾਈ ਸਾਹਿਬ ਭਾਈ ਹੁਕਮ ਸਿੰਘ ਜੀ ਪਾਕਿਸਤਾਨ ਤੋਂ ਆਏ ਸਨ, ਭਾਈ ਸੰਤ ਲਾਲ ਜੀ, ਉਹਨਾਂ ਨੇ ਆ ਕੇ ਇਹ ਸਮਾਗਮ ਆਰੰਭ ਕੀਤੇ। ਸੰਨ 1976 ਵਿੱਚ ਭਾਈ ਹੁਕਮ ਸਿੰਘ ਜੀ ਸਰੀਰ ਛੋੜ ਗਏ। ਉਸ ਤੋਂ ਬਾਅਦ ਭਾਈ ਸਾਹਿਬ ਇਸਲਾਮ ਸਿੰਘ ਜੀ, ਮੇਰੇ ਵੱਡੇ ਵੀਰ ਜੀ, ਉਹ ਇਹ ਸੇਵਾ ਦੇਖ ਰਹੇ ਨੇ। ਉਹਨਾਂ ਦੀ ਸਰਪ੍ਰਸਤੀ ਹੇਠ ਹੀ ਸਾਰਾ ਪ੍ਰੋਗਰਾਮ ਚੱਲ ਰਿਹਾ ਹੈ। ਹਰ ਸਾਲ ਹੁੰਦਾ ਹੈ, ਬੜੇ ਦੂਰੋਂ ਦੂਰੋਂ ਵਿਦਵਾਨ, ਜੋ ਪੰਥ ਦੇ ਮਹਾਨ ਵਿਦਵਾਨ, ਗੁਣੀ ਗਿਆਨੀ ਸੱਜਣ, ਕਵੀ, ਮਹਾਂਪੁਰਸ਼ ਇੱਥੇ ਦਰਸ਼ਨ ਦਿੰਦੇ ਨੇ। ਅੱਜ ਰਾਤ ਨੂੰ ਵੀ ਇੱਕ ਵਿਸ਼ੇਸ਼ ਸਮਾਗਮ ਹੈ ਜਿਸ ਵਿੱਚ ਬੜੀ ਉੱਚ ਕੋਟੀ ਦੇ ਰਾਗੀ ਜਿੱਥੇ ਪ੍ਰਚਾਰਕ ਪਹੁੰਚ ਰਹੇ ਨੇ, ਕਵੀ ਸੱਜਣ ਪਹੁੰਚ ਰਹੇ ਨੇ। ਕੱਲ੍ਹ ਇੱਕ ਮਹਾਨ ਸਤਸੰਗ ਸਮਾਗਮ ਹੈ ਜਿਸ ਦੇ ਵਿੱਚ ਬੜੀ ਉੱਚ ਕੋਟੀ ਦੇ ਹਿੰਦੁਸਤਾਨ ਲੈਵਲ ਦੇ ਮਹਾਂਪੁਰਸ਼ ਜਿਹੜੇ ਨੇ ਉਹ ਦਰਸ਼ਨ ਦੇਣਗੇ ਕੱਲ੍ਹ ਦੇ ਸਮਾਗਮ ਵਿੱਚ ਵੀ। ਕੱਲ੍ਹ ਤਕਰੀਬਨ 2:30-3 ਵਜੇ ਸੰਪੂਰਨਤਾ ਹੋਏਗੀ। ਅਖੰਡ ਪਾਠ ਸਾਹਿਬ ਦੀ ਲੜੀ 7 ਤਰੀਕ ਤੋਂ ਚੱਲ ਰਹੀ ਹੈ, ਕੱਲ੍ਹ ਸਵੇਰੇ 10 ਵਜੇ ਉਹਨਾਂ ਦੀ ਸੰਪੂਰਨਤਾ ਵੀ ਹੋਣੀ ਹੈ। ਸੰਸਥਾ ਦੀ ਸਭ ਤੋਂ ਵੱਡੀ ਔਰ ਚੰਗੀ ਗੱਲ ਇਹ ਹੈ ਕਿ ਇੱਕ ਗਰੀਬ ਪਰਿਵਾਰ ਆ, ਗਰੀਬ ਬੱਚਿਆਂ ਵਾਸਤੇ ਇੱਕ ਸਕੂਲ ਵੀ ਜੋ ਹੈ ਫ੍ਰੀ ਚਲਾਇਆ ਜਾ ਰਿਹਾ ਹੈ। 400 ਬੱਚੇ ਇੱਥੇ ਸ਼ਿਕਸ਼ਾ ਗ੍ਰਹਿਣ ਕਰ ਰਹੇ ਹਨ, ਜੋ ਵਧੇਰੇ ਗਰੀਬ ਪਰਿਵਾਰ ਦੇ ਬੱਚੇ ਨੇ ਉਹਨਾਂ ਨੂੰ ਯੂਨੀਫਾਰਮ ਔਰ ਕਿਤਾਬਾਂ ਵੀ ਜਿਹੜੀਆਂ ਹੈ ਉਹ ਵੀ ਫ੍ਰੀ 'ਚ ਦਿੱਤੀਆਂ ਜਾ ਰਹੀਆਂ ਨੇ ਔਰ 70% ਬੱਚੇ ਇੱਥੇ ਮੁਫਤ ਜੋ ਹੈ ਸ਼ਿਕਸ਼ਾ ਗ੍ਰਹਿਣ ਕਰ ਰਹੇ ਨੇ। ਪਾਨੀਪਤ ਦੇ ਆਸਨ ਗਾਂਵ ਵਿੱਚ ਇਹ ਸਕੂਲ ਵੀ ਸਥਿਤ ਹੈ ਔਰ ਗੁਰਦੁਆਰਾ ਸਾਹਿਬ ਵੀ ਸਥਿਤ ਹੈ। ਵਧੇਰੀ ਜਾਣਕਾਰੀ ਮਨਮੋਹਨ ਸਿੰਘ ਹੋਰਾਂ ਨੇ ਦਿੱਤੀ ਔਰ ਦੂਜੀ ਜਾਣਕਾਰੀ ਸਕੂਲ ਦੀ ਜਾਣਕਾਰੀ ਕੀ ਹੈ, ਉਹਨਾਂ ਦਾ ਇਤਿਹਾਸ ਔਰ ਸਕੂਲ 'ਚ ਕਿੰਨੇ ਬੱਚੇ ਆ ਰਹੇ ਨੇ ਔਰ ਕਿਵੇਂ ਸ਼ਿਕਸ਼ਾ ਗ੍ਰਹਿਣ ਕਰ ਰਹੇ ਨੇ। ਸਕੂਲ ਦੇ ਮੁੱਖ ਸੇਵਾਦਾਰ ਹੈ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਇੱਥੇ ਲਗਭਗ 400 ਬੱਚੇ ਨੇ, 1ਵੀਂ ਤੋਂ 10ਵੀਂ ਤੱਕ ਇੰਗਲਿਸ਼ ਅਤੇ ਹਿੰਦੀ ਮੀਡੀਅਮ ਦੋਨੋਂ ਸਾਡੇ ਕੋਲ ਹੈਗੇ ਇਸ ਟਾਈਮ, ਅਤੇ ਮੈਕਸਿਮਮ ਇੱਥੇ ਫ੍ਰੀ ਐਜੂਕੇਸ਼ਨ ਦਿੰਦੇ ਆਪਾਂ, ਨੋ ਪ੍ਰੋਫਿਟ ਨੋ ਲੋਸ 'ਤੇ ਚੱਲ ਰਿਹਾ। ਬਲਕਿ ਜਿਹੜੀ ਸੰਸਥਾ ਤੋਂ ਸਾਨੂੰ ਕੋਈ ਥੋੜ੍ਹਾ ਬਹੁਤ ਪੈਸਾ ਬਚਦਾ, ਉਹ ਇੱਦਾਂ ਡਿਵਰਟ ਕਰਕੇ ਕੋਸ਼ਿਸ਼ ਕਰੀ ਦੀ ਹੈ ਬੱਚਿਆਂ ਨੂੰ ਅੱਛੀ ਅਤੇ ਵਧੀਆ ਸਿੱਖਿਆ ਦਿੱਤੀ ਜਾਵੇ। ਅਤੇ ਆਲਮੋਸਟ ਗਰੀਬ ਬੱਚਿਆਂ ਦੇ ਜਿਹੜੇ ਪਰਿਵਾਰ ਦੇ ਬੱਚੇ ਨੇ ਉਹਨਾਂ ਨੂੰ ਇੱਥੇ ਜ਼ਿਆਦਾ ਐਡਮਿਸ਼ਨ ਦਿੰਦੇ ਆਪਾਂ। ਜੇ ਇੰਟੈਲੀਜੈਂਟ ਬੱਚੇ ਆ ਜਾਣ ਜਿਹਨਾਂ ਕੋਲ ਪੈਸਾ ਨਹੀਂ ਹੁੰਦਾ ਪੜ੍ਹਨ ਦਾ, ਕਿਤਾਬਾਂ ਫ੍ਰੀ ਦੇ ਦੀ ਜਾਂ ਫੀਸ ਉਹਨੂੰ ਫ੍ਰੀ ਕਰ ਦਿੰਦੇ, ਇਸ ਟਾਈਪ ਦੀ ਸੇਵਾ ਕਰ ਰਹੇ ਆਪਾਂ ਇੱਥੇ। ਹਾਂ, ਯੂਨੀਫਾਰਮ ਜਿਹੜੇ ਬੱਚੇ ਨਹੀਂ ਅਫੋਰਡ ਕਰ ਪਾਉਂਦੇ ਉਹਨਾਂ ਨੂੰ ਯੂਨੀਫਾਰਮ ਦੇਣੇ ਆ। ਕਈ ਐਸੀ ਵੀ ਆ ਜਾਂਦੇ ਦੇਣ ਵਾਲੇ ਜਿਹੜੇ ਦਾਨੀ ਹੁੰਦੇ ਨੇ, ਉਹ ਸ਼ੂਜ਼ ਵੀ ਦੇ ਦਿੰਦੇ ਨੇ, ਕਈ ਵਾਰ ਕਿਤਾਬਾਂ ਵੀ ਦੇ ਦਿੰਦੇ ਨੇ। ਉਹ ਇਸ ਤਰ੍ਹਾਂ ਸਭ ਦੇ ਸਹਿਯੋਗ ਨਾਲ ਚੱਲ ਰਹੀ ਸਾਡੀ ਸੰਸਥਾ, ਜਿਹੜੀ ਸਕੂਲ ਹੀ ਚੱਲ ਰਿਹਾ ਸਾਡਾ। ਇਤਵਾਰ ਦੁਪਹਿਰ ਬਾਅਦ ਇਸ ਕਾਰਜਕ੍ਰਮ ਦੀ ਸਮਾਪਤੀ ਹੋ ਗਈ ਔਰ ਇਸ ਕਾਰਜਕ੍ਰਮ 3 ਦਿਨਾਂ ਦੇ ਕਾਰਜਕ੍ਰਮ ਦੌਰਾਨ ਗੁਰੂ ਦਾ ਅਟੂਟ ਲੰਗਰ ਜੋ ਹੈ ਉਹ ਵੀ ਬਰਤਰਾ ਹੈ ਔਰ ਵੱਡੀ ਗੱਲ ਇਹ ਹੈ ਕਿ ਪੰਥ ਦੇ ਮਹਾਨ ਜਥੇਦਾਰ ਔਰ ਮਹਾਨ ਜਿਹੜੇ ਕਵੀ ਹੈ ਇਤਿਹਾਸ ਦੀ ਜਾਣਕਾਰੀ ਦੇਣ ਵਾਸਤੇ ਇੱਥੇ ਹਰ ਸਾਲ ਪੁੱਜਦੇ ਹਨ ਔਰ ਪੂਰੇ ਪਾਣੀਪਤ ਤੋਂ ਇਲਾਵਾ ਆਸ ਪਾਸ ਦੇ ਜਿੰਨੇ ਵੀ ਜ਼ਿਲ੍ਹੇ ਹੈਗੇ ਉੱਥੋਂ ਦੀ ਵੀ ਜਿਹੜੀ ਸੰਗਤਾਂ ਹੈ ਉਹ ਵੀ ਇੱਥੇ ਨਤਮਸਤਕ ਹੁੰਦੀਆਂ। ਅਤੇ ਅਪੀਲ ਇਹੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। ਵਾਇਸ ਆਫ ਪਾਣੀ ਵਾਸਤੇ ਪ੍ਰਤੀ ਪੰਚਾਲ ਦੇ ਨਾਲ ਕੁਲਵੰਤ ਸਿੰਘ।